पूरी दुनिया के कई अलग अलग तरह दी जेलां ने, पर सैलूलर जेल जिसनों असी काला पानी भी कहने हाँ, यह एक अजिही जेल है जिसने भारतीयों के नाल नाल पूरी दुनिया के इतिहास के अपनी जगह बनाई है। आखिर की हुंदा सी काले पानी दी जेल दी कंधां के पिछे जिसनों अज भी सुन के लोगों के लूं कंडे खड़े हो जाते हैं। इस जेल का नाम सुन के अज भी लोगों के मन के एक कंबनी जी छिड़ जाती है। मन्या जाता है कि काले पानी की सजा के सजा तो बिना जिहड़ा सब तो वड्डा टॉर्चर हुंदा सी ओह हुंदा सी उत्थे दित्ता जाण वाला खाना। हुण तुसीं सोचो जेकर तुहानूं सारा दिन काम करन तों बाद जंगली घाह दे नाल बनी हुई सब्जी दित्ती जावे ते जंगली घाह वाला ही तुहानूं पानी दित्ता जावे ते जिहड़े तुहानूं खाण दे लई चौल दित्ते जाण उहनां दे विच बरीक पत्थर पीसे हुए होण, सजा दे नाल नाल इह खाणा उत्थे हर रोज़ दित्ता जांदा सी। इह उत्थे रहिण वाले कैदियां दी डेली दी खुराक हुंदी सी। हुण सवाल इह पैदा हुंदा है कि जिहड़े उत्थे कैदी सन उह उत्थे रहि क्यों रहे सन, जदकि उह आजादी घलाटीए सन, उहनां नूं लड़ना ते स्कीमां लगाउणा चंगी तरहां नाल आउंदा सी, फिर वी उह जेल दे विच क्यों उत्थे रहि रहे सन, मतलब कि उह उत्थों आजाद हो सकदे सी पर उहनां नें उत्थों भज्जण दी कोशिश क्यों नहीं कीती। तुहाडे इहनां सारे सवालां दे जवाब अज दी इस वीडियो दे विच मिल जाणगे, सो वीडियो नूं लास्ट तक जरूर देखना। इस जेल का नाम काला पानी इसलिए पिया सी क्योंकि जिहड़ी एक जेल सी इह एक धरती ते नरक बनाया गया सी ते मन्निया जांदा है कि नरक हमेशा काला हुंदा है। इस करके इस जेल नूं नाम दित्ता गया काला पानी क्योंकि जेल एक टापू ते बनी हुई है ते इस दे आले दुआले समुंदर ही समुंदर है। हुण सवाल इह उठदा है कि आखिर इस नरक नूं जमीन दे उपर कदों अते किसने अते क्यों बनाया। इह गल 1857 दी है जदों भारतीयां ने पहली बार अपनी आजादी दे लई अंग्रेज सरकार दे नाल युद्ध कीता सी, जिस नूं 1857 दी क्रांति भी कहा जांदा है। इस लड़ाई जित तां भावें अंग्रेजां दी हो गई सी पर भारतीय लोकां दे अंदर आजादी दी इक चंग्याड़ी जरूर लग गई सी ते अंग्रेजां दे मन दे विच डर बैठ गया सी कि जेकर भारतीय लोकां दे मनां दे विच साडा डर निकल गया तां उह इक हो जाणगे ते सानूं अपने देश चों बाहर कढ देणगे ते अंग्रेजां ने सोचा कि अगे जा के किते वड्डे लैवल दे उपर अजिहा अंदोलन फिर तों ना शुरू हो जावे, इस लई उहनां नूं इक अजिही जेल बणाउणी चाहीदी है जिहड़ी कि लोकां दे मनां दे विच उहनां दा डर पा देवे ते नाल ही इह जेल इंडिया तों काफ़ी ज़्यादा दूर भी बनी होवे। इस करके उहनां ने इह जेल बणाउण दे लई थां चुनी अंडेमान निकोबार ਦੀਪ ਸਮੂਹ। ਇਸ ਤੋਂ ਬਾਅਦ ਜਿਹੜਾ ਵੀ ਕੋਈ ਅੰਗਰੇਜ਼ ਸਰਕਾਰ ਦੇ ਵਿਰੁੱਧ ਜਾਂਦਾ ਜਾਂ ਆਜ਼ਾਦੀ ਦੇ ਲਈ ਲੋਕਾਂ ਨੂੰ ਇਕੱਠੇ ਕਰਦਾ ਜਾਂ ਫਿਰ ਉਹ ਕਿਸੇ ਅੰਗਰੇਜ਼ ਅਫਸਰ ਦੇ ਨਾਲ ਲੜਾਈ ਕਰਦਾ ਜਾਂ ਉਸ ਨੂੰ ਮਾਰ ਦਿੰਦਾ, ਉਸ ਨੂੰ ਫੜ ਕੇ ਅੰਡੋਮਾਨ ਨਿਕੋਬਾਰ ਦੇ ਵਾਈਪਰ ਆਈਲੈਂਡ ਦੇ ਉੱਪਰ ਭੇਜ ਦਿੱਤਾ ਜਾਂਦਾ ਜਿੱਥੇ ਅੰਗਰੇਜ਼ੀ ਸਰਕਾਰ ਨੇ ਇੱਕ ਜੇਲ੍ਹ ਬਣਾਈ ਹੋਈ ਸੀ ਤੇ ਇੱਥੇ 50 ਕੈਦੀਆਂ ਨੂੰ ਇੱਕ ਸੰਗਲ ਦੇ ਨਾਲ ਬੰਨ੍ਹ ਦਿੱਤਾ ਜਾਂਦਾ, ਜਾਣੀ ਕਿ ਉਹਨਾਂ 50 ਕੈਦੀਆਂ ਦਾ ਇੱਕ ਇੱਕ ਪੈਰ ਇਹਨਾਂ ਸੰਗਲ ਦੇ ਨਾਲ ਬੰਨਿਆ ਹੁੰਦਾ। ਇਹਨਾਂ ਕੈਦੀਆਂ ਤੋਂ ਅੰਗਰੇਜ਼ਾਂ ਦੇ ਉੱਥੇ ਰਹਿਣ ਦੇ ਲਈ ਬਿਲਡਿੰਗਾਂ ਬਣਾਈਆਂ ਜਾਂਦੀਆਂ, ਟੈਨਿਸ ਕੋਰਟ ਬਣਾਏ ਜਾਂਦੇ, ਸਵਿਮਿੰਗ ਪੂਲ ਬਣਾਏ ਜਾਂਦੇ, ਪਰ ਜਿਵੇਂ ਜਿਵੇਂ ਸਮਾਂ ਅੱਗੇ ਨੂੰ ਵੱਧਦਾ ਗਿਆ ਇੰਡੀਆ ਦੇ ਵਿੱਚ ਆਜ਼ਾਦੀ ਦੀਆਂ ਲੜਾਈਆਂ ਹੋਰ ਤੇਜ਼ ਹੁੰਦੀਆਂ ਗਈਆਂ। ਇਸ ਲਈ ਜਿਹੜੀ ਵਾਈਪਰ ਆਈਲੈਂਡ ਦੇ ਉੱਪਰ ਜੇਲ੍ਹ ਬਣਾਈ ਗਈ ਸੀ ਉਸ ਦੇ ਵਿੱਚ ਕੈਦੀਆਂ ਦੀ ਗਿਣਤੀ ਵੀ ਵਧਣ ਲੱਗੀ, ਪਰ ਅਗਸਤ 1899 ਦੇ ਵਿੱਚ ਜਦੋਂ ਚਾਰਲਸ ਨੂੰ ਬ੍ਰਿਟਿਸ਼ ਰਾਜ ਦਾ ਗ੍ਰਹਿ ਮੰਤਰੀ ਬਣਾਇਆ ਗਿਆ ਤਾਂ ਉਦੋਂ ਉਸਨੇ ਹੋਮ ਸੈਕਟਰੀ ਦੇ ਅੱਗੇ ਇੱਕ ਅਜਿਹਾ ਸੁਝਾਅ ਰੱਖਿਆ ਕਿ ਸਾਨੂੰ ਇੱਕ ਅਜਿਹੀ ਜੇਲ੍ਹ ਬਣਾਉਣੀ ਚਾਹੀਦੀ ਹੈ ਜਿਹੜੀ ਕਿ ਇੰਡੀਆ ਦੇ ਲੋਕਾਂ ਦੇ ਮਨਾਂ ਦੇ ਵਿੱਚ ਜੇਲ੍ਹ ਦੇ ਡਰ ਨੂੰ ਬਹੁਤ ਹੱਦ ਤੱਕ ਵਧਾ ਦੇਵੇ, ਕਿਉਂਕਿ ਹੁਣ ਇਹ ਗੱਲ ਸਾਫ਼ ਹੋ ਚੁੱਕੀ ਸੀ ਕਿ ਇੰਡੀਅਨ ਲੋਕਾਂ ਨੂੰ ਜਾਂ ਕਹੀਏ ਭਾਰਤੀ ਲੋਕਾਂ ਨੂੰ ਹੁਣ ਵਾਈਪਰ ਜੇਲ੍ਹ ਤੋਂ ਡਰ ਨਹੀਂ ਲੱਗਦਾ ਸੀ। ਉਸ ਤੋਂ ਬਾਅਦ ਚਾਰਲਸ ਅਤੇ ਲੈਥਲ ਬ੍ਰਿਜ ਜਦੋਂ ਵਾਈਪਰ ਜੇਲ੍ਹ ਦੇ ਸਿਸਟਮ ਨੂੰ ਦੇਖਣਗੇ ਤਾਂ ਉੱਥੇ ਉਹਨਾਂ ਨੇ ਸੁਝਾਅ ਦਿੱਤਾ ਸੈਲੂਲਰ ਜੇਲ੍ਹ ਬਣਾਉਣ ਦਾ, ਜਾਣੀ ਕਿ ਕਾਲੇ ਪਾਣੀ ਦੀ ਜੇਲ੍ਹ ਬਣਾਉਣ ਦਾ, ਤੇ ਇਹਨਾਂ ਦੋਨਾਂ ਨੇ ਇਸ ਜੇਲ੍ਹ ਦੇ ਪੂਰੇ ਡਿਜ਼ਾਈਨ ਨੂੰ ਤਿਆਰ ਕੀਤਾ। ਇਹਨਾਂ ਨੇ ਇੱਕ ਅਜਿਹੀ ਤਰ੍ਹਾਂ ਦਾ ਡਿਜ਼ਾਈਨ ਤਿਆਰ ਕੀਤਾ ਕਿ ਜਿਸ ਦੇ ਵਿੱਚ ਜੇਕਰ ਕੈਦੀ ਇਸ ਜੇਲ੍ਹ ਤੋਂ ਬਾਹਰ ਭੱਜਣਾ ਵੀ ਚਾਹੇ ਤਾਂ ਉਹ ਬਾਹਰ ਜਾ ਕੇ ਕਨਫਿਊਜ਼ ਹੋ ਜਾਵੇ ਕਿ ਉਸਨੇ ਜਾਣਾ ਕਿੱਧਰ ਨੂੰ ਹੈ। ਇਸ ਤੋਂ ਬਾਅਦ ਇਹਨਾਂ ਨੇ ਜੇਲ੍ਹ ਦੇ ਢਾਂਚੇ ਨੂੰ ਇਸ ਤਰ੍ਹਾਂ ਦੇ ਨਾਲ ਡਿਜ਼ਾਈਨ ਕੀਤਾ ਕਿ ਇਸ ਦੇ ਅੰਦਰ ਬੈਠ ਕੇ ਹਰ ਇੱਕ ਕੈਦੀ ਦੇ ਉੱਪਰ ਨਜ਼ਰ ਰੱਖੀ ਜਾ ਸਕਦੀ ਸੀ ਤੇ ਇਸ ਜੇਲ੍ਹ ਦੇ ਅੰਦਰ 693 ਸੈੱਲ ਤਿਆਰ ਕੀਤੇ ਗਏ ਤੇ ਫਿਰ ਡਿਜ਼ਾਈਨ ਤਿਆਰ ਹੁੰਦਿਆਂ ਹੀ 1896 ਦੇ ਵਿੱਚ ਵਾਈਪਰ ਜੇਲ੍ਹ ਦੇ ਕੈਦੀਆਂ ਨੂੰ ਹੀ ਇੱਥੇ ਲਿਆ ਕੇ ਉਹਨਾਂ ਤੋਂ ਹੀ ਕਾਲੇ ਪਾਣੀ ਦੀ ਜੇਲ੍ਹ ਤਿਆਰ ਕਰਵਾਈ ਗਈ ਤੇ ਇਹ ਜੇਲ੍ਹ ਨੂੰ ਬਣਦਿਆਂ 10 ਸਾਲ ਲੱਗ ਗਏ ਤੇ ਹੁਣ ਵਾਰੀ ਆਈ ਸਜ਼ਾ ਏ ਕਾਲੇ ਪਾਣੀ ਦੀ ਸ਼ੁਰੂਆਤ ਦੀ। ਕਾਲੇ ਪਾਣੀ ਦੇ ਵਿੱਚ ਕੈਦੀਆਂ ਨੂੰ ਇੱਕ ਛੋਟੀ ਜਿਹੀ ਸੈੱਲ ਦੇ ਵਿੱਚ ਰੱਖਿਆ ਜਾਂਦਾ ਸੀ ਜਿਸ ਦਾ ਸਾਈਜ਼ 45x27 ਹੁੰਦਾ ਸੀ ਤੇ ਇਹ ਸੈੱਲ ਦੇ ਅੰਦਰ ਕੈਦੀਆਂ ਨੂੰ 2 ਘੜੇ ਦਿੱਤੇ ਜਾਂਦੇ, ਇੱਕ ਘੜੇ ਦੇ ਵਿੱਚ ਤਾਂ ਪਾਣੀ ਹੁੰਦਾ ਤੇ ਦੂਜੇ ਘੜੇ ਦੇ ਵਿੱਚ ਉਹਨਾਂ ਨੇ ਪਿਸ਼ਾਬ ਕਰਨਾ ਹੁੰਦਾ ਤੇ ਆਪਣੀ ਟਾਇਲਟ ਵਗੈਰਾ ਕਰਨੀ ਹੁੰਦੀ। ਇਹਨਾਂ ਘੜਿਆਂ ਦਾ ਸਾਈਜ਼ ਜਾਣ ਬੁੱਝ ਕੇ ਇੰਨਾ ਛੋਟਾ ਕੀਤਾ ਜਾਂਦਾ ਸੀ ਤਾਂ ਕਿ ਕੈਦੀ ਇਹਨਾਂ ਘੜਿਆਂ ਦੇ ਵਿੱਚ ਟਾਇਲਟ ਕਰਨ ਦੇ ਨਾਲੋਂ ਫਰਸ਼ ਉੱਤੇ ਟਾਇਲਟ ਜਾਂ ਪਿਸ਼ਾਬ ਕਰਨਾ ਚੰਗਾ ਸਮਝਣ। ਇਹ ਛੋਟੀ ਜਿਹੀ ਸੈੱਲ ਦੇ ਅੰਦਰ ਜਿੱਥੇ ਇਨਸਾਨ ਆਪਣੀਆਂ ਲੱਤਾਂ ਖੁੱਲੀਆਂ ਰੱਖ ਕੇ ਜਾਂ ਕਈ ਸਿੱਧੀਆਂ ਕਰਕੇ ਪੈ ਵੀ ਨਹੀਂ ਸਕਦਾ ਸੀ, ਉਹ ਜਗ੍ਹਾ ਤੇ ਹੀ ਉਹਨਾਂ ਨੂੰ ਲੈਟਰਿਨ ਬਾਥਰੂਮ ਕਰਨਾ ਪੈਂਦਾ ਤੇ ਉੱਥੇ ਹੀ ਉਹਨਾਂ ਨੂੰ ਖਾਣਾ ਖਾਣਾ ਪੈਂਦਾ। ਕਈ ਕੈਦੀਆਂ ਦੀ ਮੌਤ ਤਾਂ ਇੱਥੇ ਗੰਦਗੀ ਦੇ ਵਿੱਚ ਰਹਿਣ ਦੇ ਕਾਰਨ ਜਾਂ ਉਹਨਾਂ ਦੇ ਸਰੀਰ ਦੇ ਵਿੱਚ ਕੀੜੇ ਪੈਣ ਦੇ ਨਾਲ ਹੀ ਹੋ ਜਾਂਦੀ ਸੀ ਤੇ ਦੂਜੀ ਚੀਜ਼ ਜਿਸ ਦੇ ਕਾਰਨ ਇੱਥੇ ਕੈਦੀਆਂ ਦੀ ਜਾਨ ਸਭ ਤੋਂ ਜ਼ਿਆਦਾ ਜਾ ਰਹੀ ਸੀ ਉਹ ਸੀ ਜੀ ਇੱਥੇ ਕੈਦੀਆਂ ਤੋਂ ਧੱਕੇ ਦੇ ਨਾਲ ਨਾਰੀਅਲ ਦਾ ਤੇਲ ਕਢਵਾਇਆ ਜਾਂਦਾ ਸੀ। ਇਹਨਾਂ ਕੈਦੀਆਂ ਦੇ ਸਰੀਰ ਦੇ ਉੱਪਰ ਨਾਮ ਮਾਤਰ ਹੀ ਕੱਪੜੇ ਹੁੰਦੇ ਸਨ ਤੇ ਇਹਨਾਂ ਨੂੰ ਬੇੜੀਆਂ ਦੇ ਨਾਲ ਜਕੜ ਕੇ ਰੱਖਿਆ ਜਾਂਦਾ ਸੀ ਤੇ ਪੂਰਾ ਦਿਨ ਹੀ ਇਹ ਕੈਦੀ ਇੱਕ ਚੱਕੀ ਨੂੰ ਘੁਮਾਉਂਦੇ ਜਿਸ ਦੇ ਪ੍ਰੈਸ਼ਰ ਦੇ ਕਾਰਨ ਨਾਰੀਅਲ ਪੀਸੇ ਜਾਂਦੇ
ਜਾਂਦੇ ਤੇ ਉਹਨਾਂ ਦੇ ਵਿੱਚੋਂ ਨਾਰੀਅਲ ਦਾ ਤੇਲ ਨਿਕਲਦਾ ਤੇ ਇੱਕ ਕੈਦੀ ਦੇ ਲਈ ਇੱਕ ਦਿਨ ਦੇ ਵਿੱਚ 30 ਪੌਂਡ ਤੇਲ ਕੱਢਣਾ ਜ਼ਰੂਰੀ ਹੁੰਦਾ ਸੀ ਤੇ ਜਿਹੜਾ ਕੈਦੀ ਇਹ ਟਾਰਗੇਟ ਨੂੰ ਪੂਰਾ ਨਹੀਂ ਕਰ ਪਾਉਂਦਾ ਸੀ ਅੰਗਰੇਜ਼ ਸਰਕਾਰ ਉਸ ਨੂੰ ਇੱਕ ਹੋਰ ਔਖਾ ਕੰਮ ਦਿੰਦੀ ਸੀ ਉਹ ਸੀ ਸੁੱਕੇ ਨਾਰੀਅਲ ਦੇ ਵਿੱਚੋਂ ਫਾਈਬਰ ਕੱਢਣਾ ਇਹ ਕੰਮ ਜ਼ਿਆਦਾਤਰ ਕਰਦੇ ਸਨ ਦੀਵਾਨ ਸਿੰਘ ਫਜਲੇ ਹੱਕ ਜਗਿੰਦਰ ਸ਼ੁਕਲਾ ਮਲਾਨਾ ਬਟਕੇਸ਼ਵਰ ਦੱਤ ਸੋਹਣ ਸਿੰਘ ਤੇ ਨੰਦ ਕਪਾਲ ਇਹਨਾਂ ਤੋਂ ਇਹ ਕੰਮ ਧੱਕੇ ਦੇ ਨਾਲ ਕਰਵਾਇਆ ਜਾਂਦਾ ਸੀ ਤੇ ਇਹਨਾਂ ਸਾਰੇ ਕੈਦੀਆਂ ਨੂੰ ਨਾਰੀਅਲ ਦੇ ਵਿੱਚੋਂ ਫਾਈਬਰ ਕੱਢਣਾ ਪੈਂਦਾ ਸੀ ਤੇ ਜੇਕਰ ਇਹ ਆਪਣੇ ਟਾਰਗੇਟ ਨੂੰ ਨਹੀਂ ਪੂਰਾ ਕਰਦੇ ਸਨ ਤਾਂ ਇਹਨਾਂ ਨੂੰ ਆਪਣੀ ਜੇਲ੍ਹ ਦੇ ਬਾਹਰ ਇਸ ਤਰ੍ਹਾਂ ਲਮਕਾ ਦਿੱਤਾ ਜਾਂਦਾ ਸੀ ਸਾਰੀ ਰਾਤ ਰਾਤ ਇਸ ਤੋਂ ਬਿਨਾਂ ਕਾਲੇ ਪਾਣੀ ਦੀ ਜੇਲ੍ਹ ਦੇ ਵਿੱਚ ਕੈਦੀਆਂ ਤੋਂ ਹੋਰ ਵੀ ਕਈ ਤਰ੍ਹਾਂ ਦੇ ਕੰਮ ਕਰਵਾਏ ਜਾਂਦੇ ਜਿਵੇਂ ਕਿ ਕਾਰਪੇਟ ਬਣਾਇਆ ਜਾਂਦਾ ਰੱਸੀਆਂ ਬਣਾਈਆਂ ਜਾਂਦੀਆਂ ਤੌਲੀਏ ਬਣਾਏ ਜਾਂਦੇ ਉਹਨਾਂ ਤੋਂ ਜੇਲ੍ਹ ਦੇ ਗਟਰ ਸਾਫ਼ ਕਰਵਾਏ ਜਾਂਦੇ ਪੱਥਰ ਤੜਵਾਏ ਜਾਂਦੇ ਤੇ ਜੇਕਰ ਕੋਈ ਕੈਦੀ ਕੰਮ ਨੂੰ ਹੌਲੀ ਕਰਦਾ ਸੀ ਤਾਂ ਉਸ ਨੂੰ ਕੁੱਟਿਆ ਜਾਂਦਾ ਸੀ ਇਹ ਸਭ ਕੁਝ ਸੁਣ ਕੇ ਹੀ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਪਰ ਅਸਲੀ ਟੌਰਚਰ ਤਾਂ ਉਹਨਾਂ ਨੂੰ ਉਸ ਤੋਂ ਬਾਅਦ ਕੀਤਾ ਜਾਂਦਾ ਸੀ ਜਦੋਂ ਉਹਨਾਂ ਨੂੰ ਕੰਮ ਕਰਨ ਤੋਂ ਬਾਅਦ ਖਾਣਾ ਦਿੱਤਾ ਜਾਂਦਾ ਸੀ ਪੂਰੇ ਦਿਨ ਇਹ ਕੈਦੀਆਂ ਤੋਂ ਜਾਨਵਰਾਂ ਵਾਂਗੂ ਕੰਮ ਕਰਾਉਣ ਤੋਂ ਬਾਅਦ ਅੰਗਰੇਜ਼ ਸਰਕਾਰ ਇਹਨਾਂ ਨੂੰ ਖਾਣ ਦੇ ਲਈ ਵੀ ਜਾਨਵਰਾਂ ਵਰਗਾ ਖਾਣਾ ਦਿੰਦੀ ਸੀ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਇਹਨਾਂ ਨੂੰ ਖਾਣ ਦੇ ਲਈ ਜੰਗਲੀ ਘਾਹ ਦੀ ਸਬਜ਼ੀ ਦਿੱਤੀ ਜਾਂਦੀ ਸੀ ਤੇ ਜਿਹੜੇ ਇਹਨਾਂ ਨੂੰ ਚੌਲ ਦਿੱਤੇ ਜਾਂਦੇ ਸਨ ਉਹਨਾਂ ਦੇ ਵਿੱਚ ਪੱਥਰ ਪੀਸਿਆ ਹੁੰਦਾ ਸੀ ਇਸ ਦੇ ਕਾਰਨ ਹੀ ਜ਼ਿਆਦਾਤਰ ਕੈਦੀਆਂ ਦੀ ਮੌਤ ਦਾ ਕਾਰਨ ਇਹ ਖਾਣਾ ਵੀ ਬਣਿਆ ਅਜਿਹਾ ਵੀ ਨਹੀਂ ਸੀ ਕਿ ਕਿਸਨੇ ਇਹ ਖਾਣੇ ਦੇ ਵਿਰੁੱਧ ਆਵਾਜ਼ ਨਹੀਂ ਉਠਾਈ ਸੀ ਆਵਾਜ਼ ਵੀ ਉਠਾਈ ਗਈ ਸੀ 1933 ਨੂੰ ਭਗਤ ਸਿੰਘ ਦੇ ਸਾਥੀ ਬਟਕੇਸ਼ਵਰ ਦੱਤ ਦੇ ਕਹਿਣ ਤੇ ਕਈ ਕੈਦੀਆਂ ਨੇ ਭੁੱਖ ਹੜਤਾਲ ਚਲਾਈ ਉਹਨਾਂ ਦੇ ਸਿਰਫ ਦੋ ਮੰਗਾਂ ਸਨ ਕਿ ਅੰਗਰੇਜ਼ ਸਰਕਾਰ ਉਹਨਾਂ ਨੂੰ ਵਧੀਆ ਟਾਇਲਟ ਦੇਵੇ ਤੇ ਵਧੀਆ ਖਾਣਾ ਦੇਵੇ ਇਹ ਹੜਤਾਲ ਹੋਣ ਤੋਂ 45 ਦਿਨ ਬਾਅਦ ਤੱਕ ਤਾਂ ਅੰਗਰੇਜ਼ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੇ ਨਾਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਇਸ ਹੜਤਾਲ ਦੇ ਉੱਪਰ ਪਰ ਜਿਵੇਂ ਹੀ 45 ਦਿਨ ਪੂਰੇ ਹੋ ਜਾਂਦੇ ਨੇ ਉਸ ਤੋਂ ਬਾਅਦ ਬ੍ਰਿਟਿਸ਼ ਅਫਸਰ ਇਹ ਜੇਲ੍ਹ ਦੇ ਵਿੱਚ ਆਉਂਦੇ ਨੇ ਪੱਥਰਦਲ ਅਫਸਰ ਅਤੇ ਡਾਕਟਰਾਂ ਨੇ ਜ਼ਬਰਦਸਤੀ ਇਹਨਾਂ ਕੈਦੀਆਂ ਨੂੰ ਧੱਕੇ ਦੇ ਨਾਲ ਜੂਸ ਪਿਲਾਇਆ ਇਸ ਕਾਰਨ ਹੀ ਮਹਾਵੀਰ ਸਿੰਘ ਮੋਹਨ ਰਾਮਦਾਸ ਅਤੇ ਮੋਹਿਤ ਮਲਹੋਤਰਾ ਸ਼ਹੀਦੀ ਪਾ ਗਏ ਕਿਉਂਕਿ ਜਦੋਂ ਉਹਨਾਂ ਨੂੰ ਜ਼ਬਰਦਸਤੀ ਜੂਸ ਪਿਲਾਇਆ ਗਿਆ ਤਾਂ ਉਹ ਜੂਸ ਉਹਨਾਂ ਦੇ ਫੇਫੜਿਆਂ ਦੇ ਵਿੱਚ ਚਲਾ ਗਿਆ ਜਿਸ ਕਾਰਨ ਉਹਨਾਂ ਨੂੰ ਨਮੂਨੀਆ ਹੋ ਗਿਆ ਤੇ ਉਹ ਸ਼ਹੀਦੀ ਪਾ ਗਏ ਹੁਣ ਸਵਾਲ ਫਿਰ ਤੋਂ ਉਹੀ ਆ ਜਾਂਦਾ ਹੈ ਕਿ ਉਹ ਆਜ਼ਾਦੀ ਘੁਲਾਟੀਏ ਸਨ ਉਹਨਾਂ ਨੇ ਸਭ ਕੁਝ ਸਹਿਣ ਕਿਉਂ ਕੀਤਾ ਉਹਨਾਂ ਨੇ ਇਥੋਂ ਭੱਜਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਸਨ 1868 ਦੇ ਵਿੱਚ 238 ਕੈਦੀਆਂ ਨੇ ਇਸ ਜੇਲ੍ਹ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀ ਪਰ ਸਮੁੰਦਰ ਦੇ ਕਿਨਾਰੇ ਹੀ ਉਹ ਅੰਗਰੇਜ਼ੀ ਸਰਕਾਰ ਵੱਲੋਂ ਫੜ ਲਏ ਗਏ ਇਹਨਾਂ ਦੇ ਵਿੱਚੋਂ 187 ਕੈਦੀਆਂ ਨੂੰ ਅੰਗਰੇਜ਼ੀ ਸਰਕਾਰ ਨੇ ਫਾਂਸੀ ਦੇ ਦਿੱਤੀ ਤੇ ਇਹ ਡਰ ਦੇ ਕਾਰਨ ਉਸ ਤੋਂ ਬਾਅਦ ਇਸ ਜੇਲ੍ਹ ਦੇ ਵਿੱਚੋਂ ਕਿਸੇ ਨੇ ਵੀ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ ਇਹ ਤਸੀਹੇ 1942 ਤੱਕ ਹਰ ਰੋਜ਼ ਭਾਰਤੀ ਕੈਦੀਆਂ ਨੇ ਇਸ ਜੇਲ੍ਹ ਦੇ ਵਿੱਚ ਸਹੇ ਪਰ 1942 ਦੇ ਵਿੱਚ ਕਹਾਣੀ ਉਲਟੀ ਪੈ ਜਾਂਦੀ ਹੈ ਜਿਹੜੇ ਜ਼ੁਲਮ ਅੰਗਰੇਜ਼ਾਂ ਨੇ ਭਾਰਤੀਆਂ ਦੇ ਉੱਪਰ ਕਰੇ ਸਨ ਉਹੀ ਜ਼ੁਲਮ ਇਸ ਜੇਲ੍ਹ ਦੇ ਵਿੱਚ ਅੰਗਰੇਜ਼ਾਂ ਦੇ ਉੱਪਰ ਹੋਣ ਲੱਗ ਗਏ ਕਿਉਂਕਿ 1942 ਦੇ ਵਿੱਚ ਅੰਡੇਮਾਨ ਤੇ ਨਿਕੋਬਾਦ ਦੇ ਉੱਪਰ ਹਮਲਾ ਕਰਕੇ ਜਪਾਨੀਆਂ ਨੇ ਇਸ ਸੈਲੂਲਰ ਜੇਲ੍ਹ ਜਾਣ ਕੇ ਕਾਲੇ ਪਾਣੀ ਦੀ ਜੇਲ੍ਹ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਸੀ ਉਹਨਾਂ ਨੇ ਰਵਿੰਦਰਨਾਥ ਟੈਗੋਰ ਜੀ ਦੇ ਕਹਿਣ ਤੇ ਸਾਰੇ ਭਾਰਤੀ ਕੈਦੀਆਂ ਨੂੰ ਛੱਡ ਦਿੱਤਾ ਤੇ ਜਿਹੜੇ ਬ੍ਰਿਟਿਸ਼ ਹਨ ਉਹਨਾਂ ਨੂੰ ਇੱਥੇ ਕੈਦੀ ਬਣਾ ਲਿਆ ਮਤਲਬ ਕਿ ਜਿਹੜੇ ਜ਼ੁਲਮ ਉਹਨਾਂ ਨੇ ਇੰਡੀਆ ਦੇ ਕੈਦੀਆਂ ਦੇ ਉੱਪਰ ਕੀਤੇ ਸਨ ਉਹੀ ਜ਼ੁਲਮ ਹੁਣ ਉਹਨਾਂ ਦੇ ਉੱਪਰ ਜਪਾਨੀ ਕਰ ਰਹੇ ਸਨ ਤੇ ਫਿਰ ਜਪਾਨੀਆਂ ਨੇ 1945 ਦੇ ਵਿੱਚ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਇਹ ਦੋਨੇ ਟਾਪੂ ਸੁਭਾਸ਼ ਚੰਦਰ ਬੋਸ ਨੂੰ ਸੌਂਪ ਦਿੱਤੇ ਅੱਜ ਦੀ ਤਰੀਕ ਦੇ ਵਿੱਚ ਭਾਰਤੀ ਸਰਕਾਰ ਨੇ ਕਾਲੇ ਪਾਣੀ ਦੀ ਜੇਲ੍ਹ ਨੂੰ ਇੱਕ ਮਿਊਜ਼ੀਅਮ ਦੇ ਵਿੱਚ ਬਦਲ ਦਿੱਤਾ ਹੈ ਇਸ ਜੇਲ੍ਹ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਸ਼ਹੀਦਾਂ ਦੀਆਂ ਨਿਸ਼ਾਨੀਆਂ ਉਹਨਾਂ ਦੇ ਖੂਨ ਦੇ ਥੱਬੇ ਵੀ ਇਸ ਕੰਧਾਂ ਦੇ ਉੱਪਰ ਪਏ ਤੁਹਾਨੂੰ ਅੱਜ ਵੀ ਦਿਸ ਜਾਣਗੇ ਇਹ ਸਨ ਜੀ ਕਾਲੇ ਪਾਣੀ ਦੀ ਜੇਲ੍ਹ ਬਾਰੇ ਕੁਝ ਤੱਥ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ ਟੀਵੀ ਜ਼ਰੂਰ ਸਬਸਕ੍ਰਾਈਬ ਕਰਨਾ ਧੰਨਵਾਦ।